अश्वणि जलंधरे। खबरां दे नाल मैं सरबजीत कौर। पहला खास खबरां। प्रधानमंत्री नरेंद्र मोदी का कहना है कि भारत नूं एक सार सिविल जाबते की जरूरत है क्योंकि देश वख-वख भाईचारियां लई वख-वख कानूनां दे दोहरे सिस्टम नाल नहीं चल सकता। पिछले 9 सालां विच भारत विच राष्ट्रीय शाहराहां की कुल लंबाई च 59% का वाधा होया है। भारत के कंट्रोलर ते ऑडिटर जनरल वालों दिल्ली के मुख्यमंत्री की सरकारी रिहायश की मुड़ उसारी विच कथित माली बेनियमियां च विशेष ऑडिट किया जाएगा। सैफ फुटबॉल चैंपियनशिप विच भारत ते कुवैत दरमियान मैच 1-1 नाल बराबरी ते रहा है। प्रधानमंत्री नरेंद्र मोदी ने एक सार सिविल जाबते की वकालत करदे कहा है कि भारत का संविधान भी नागरिकां दे बराबर अधिकारां दी गल करदा है। उन्हें कहा कि जिस तरह घर विच परिवार के हरेक मैंबर लई एक कानून होना चाहिदा है उसी तरह देश विच हरेक नागरिक लई एक समान कानून होना चाहिदा है। उन्हें कहा कि सुप्रीम कोर्ट भी सांझा सिविल जाबता लियाउण लई कह रही है। कल भोपाल के मोतीलाल नेहरू स्टेडियम विखे भाजपा के मेरा बूथ सबसे मजबूत प्रोग्राम विच पार्टी वर्करां नूं संबोधन करदिआं श्री मोदी ने कहा कि देश विच एक सार सिविल जाबता दे नाते लोकां नूं भड़काया जा रहा है। उन्हें दोष लाया कि विरोधी पार्टियां वोट बैंक की राजनीति कर रही ने। सड़की आवाजाई अते शाहराहां बारे मंत्री नितिन गडकरी ने कहा कि फास्ट टैग्स की वरतों नाल टोल प्लाजियां ते इंतजार करन करके होण वाले ईंधन की बर्बादी के खर्चियां विच 70,000 करोड़ रूपये की बचत हुई है। जनवरी 2021 तो वाहनों लई फास्ट टैग लाजमी कर दिता गया है। कल नवी दिल्ली विच एक प्रेस कॉन्फ्रेंस नूं संबोधन करदिआं श्री गडकरी ने दस्या कि साल 2013-14 विच 4,770 करोड़ रूपये तो 2022-23 विच टोल तो आमदन वध के 41,342 करोड़ रूपये हो गई है। श्री गडकरी ने कहा कि सरकार का टीचा साल 2030 तक टोल मालिया वधा के 1,30,000 करोड़ रूपये करन दा है। श्री गडकरी ने कहा कि पिछले 9 सालां विच देश विच राष्ट्रीय शाहराहां की कुल लंबाई विच लगभग 59% का वाधा होया है। इस विस्तार के नतीजे वजों भारत कोल हुण अमरीका तो बाद दूजा सब तो वड्डा सड़की नैटवर्क है। भारत के कंट्रोलर ते ऑडिटर जनरल कैग दिल्ली के सिविल लाइन्स विखे दिल्ली के मुख्यमंत्री अरविंद केजरीवाल की सरकारी रिहायश की मुड़ उसारी विच कथित प्रबंधकी ते माली बेनियमियां लई एक विशेष ऑडिट करनगे। उपराज्यपाल के दफ्तर के अधिकारियों ने कहा है कि उपराज्यपाल वीके सक्सेना ने 24 मई केंद्रीय गृह मंत्रालय नूं पत्र लिख के मुख्यमंत्री की सरकारी रिहायश के मुड़ निर्माण विच कथित बेनियमियां का जिक्र किया। गृह मंत्रालय ने उपराज्यपाल के पत्र का नोटिस लेंदे एक विशेष कैग ऑडिट की सिफारिश की थी जिस विच बेनियमियां सामने आईया सन। आम आदमी पार्टी ने इस फैसले की नखेधी की थी। मुड़ उसारी 2020-22 विचकार की गई सी जदों देशभर विच कोरोना वायरस महामारी फैल रही सी। उपराज्यपाल का पत्र 27 अप्रैल दिल्ली के मुख्य सकत्र नरेश कुमार उन्होंने सौंपी की रिपोर्ट ते आधारित सी जिस विच मुड़ निर्माण विच नेमा दिशा निर्देशां अते मालकी दी उलंघन दा वेरवा दिता गया सी। इन्फोर्समेंट डायरेक्टोरेट ने रियल एस्टेट डिवेलपर सुपरटेक के चेयरपर्सन आर के अरोड़ा नूं उसके दिल्ली वाले दफ्तर तो गिरफ्तार कर लिया है। उसने इस केंद्रीय एजेंसी वालों पिछले 3 दिनों तो तलब किया जा रहा सी। उसनों पैसे दे हवाला लैण देण दे केस विच बीती शाम गिरफ्तार किया गया है। भारत के चीफ जस्टिस जस्टिस डीवाई चंद्रचूड़ अज जम्मू के रायका इलाके विच जम्मू कश्मीर ते लद्दाख हाईकोर्ट के नवे कॉम्पलैक्स का नींह पत्थर रखणगे। आधुनिक सहूलत नाल लैस इस कॉम्पलैक्स की अनुमानित लागत 800 करोड़ रूपये तो वधे अते घट तो घट संभव समय च पूरा कर लिया जाएगा। केंद्रीय मंत्री अर्जुन राम मेघवाल सुप्रीम कोर्ट के जज संजय किशन कौल अते पंकज उठल ते केंद्रीय प्रबंधित प्रदेश जम्मू कश्मीर के उपराज्यपाल मनोज सिन्हा ते केंद्र प्रबंधित प्रदेश लद्दाख के उपराज्यपाल बी डी मिश्रा ते जम्मू कश्मीर ते लद्दाख हाईकोर्ट के सारे जज इस समारोह विच हिस्सा लेंगे। एक खबर तुसी आकाशवाणी जलंधर तो सुन रहे हो। केंद्र सरकार की सेहत योजना सीजीएचएस तहत एम्स नवी दिल्ली
PGIMER ਚੰਡੀਗੜ੍ਹ ਅਤੇ JIPMER ਪੁਡੂਚੇਰੀ ਵਿਖੇ CGHS ਲਾਭਪਾਤਰੀਆਂ ਲਈ ਹੁਣ ਨਕਦੀ ਰਹਿਤ ਇਲਾਜ ਸਹੂਲਤਾਂ ਮਿਲਣਗੀਆਂ। ਕੇਂਦਰ ਸਿਹਤ ਤੇ ਪਰਿਵਾਰ ਭਲਾਈ ਮੰਤਰਾਲਾ ਅਤੇ ਰਾਸ਼ਟਰੀ ਮਹੱਤਵ ਦੀਆਂ ਇਨ੍ਹਾਂ ਸੰਸਥਾਵਾਂ ਵਿਚਾਲੇ ਕੱਲ੍ਹ ਇਕ MOU ਤੇ ਦਸਖਤ ਕੀਤੇ ਗਏ। ਮੰਤਰਾਲੇ ਦੇ ਸਕੱਤਰ ਰਾਜੇਸ਼ ਭੂਸ਼ਣ ਨੇ ਨਵੀਂ ਦਿੱਲੀ ਵਿਚ ਇਹ ਜਾਣਕਾਰੀ ਦਿੰਦਿਆਂ ਕਿਹਾ ਕਿ CGHS ਲਾਭਪਾਤਰੀਆਂ ਨੂੰ ਇਨ੍ਹਾਂ ਮੈਡੀਕਲ ਸੰਸਥਾਵਾਂ ਵਿਚ ਉਪਲਬਧ ਅਤਿ ਆਧੁਨਿਕ ਇਲਾਜ ਸਹੂਲਤਾਂ ਤੱਕ ਹੁਣ ਬਿਨਾਂ ਅਗਾਊਂ ਭੁਗਤਾਨ ਕਰਨ ਤੇ ਸਿੱਧੀ ਪਹੁੰਚ ਹੋਏਗੀ। ਉਨ੍ਹਾਂ ਕਿਹਾ ਕਿ ਸਰਕਾਰ ਦਾ ਉਦੇਸ਼ ਮਰੀਜ਼ਾਂ ਦੀਆਂ ਵਧਦੀਆਂ ਜ਼ਰੂਰਤਾਂ ਅਨੁਸਾਰ ਦੇਖਭਾਲ ਦੀਆਂ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਲਈ CGHS ਅਧੀਨ ਸੂਚੀਬੱਧ ਹਸਪਤਾਲਾਂ ਦੀ ਗਿਣਤੀ ਦਾ ਵਿਸਤਾਰ ਕਰਨਾ ਏ। ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਖੇਤਰ ਵਿਚ BSF ਦੇ ਜਵਾਨਾਂ ਨੇ ਸਰਹੱਦ ਪਾਰ ਕਰਕੇ ਭਾਰਤੀ ਖੇਤਰ ਵਿਚ ਦਾਖਲ ਇਕ ਪਾਕਿਸਤਾਨੀ ਨਾਗਰਿਕ ਨੂੰ ਅੱਜ ਸਵੇਰੇ ਫੜ ਲਿਆ। BSF ਦੇ ਇਕ ਬੁਲਾਰੇ ਨੇ ਜਲੰਧਰ ਵਿਚ ਇਹ ਜਾਣਕਾਰੀ ਦਿੰਦਿਆਂ ਦਸਿਆ ਕਿ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਫੜਿਆ ਗਿਆ ਪਾਕਿਸਤਾਨੀ ਨਾਗਰਿਕ ਅਣਜਾਣੇ ਵਿਚ ਭਾਰਤੀ ਇਲਾਕੇ ਵਿਚ ਆ ਗਿਆ ਸੀ ਅਤੇ ਉਸ ਕੋਲੋਂ ਕੋਈ ਇਤਰਾਜ਼ਯੋਗ ਵਸਤੂ ਵੀ ਬਰਾਮਦ ਨਹੀਂ ਹੋਈ ਏ। ਬੁਲਾਰੇ ਮੁਤਾਬਿਕ BSF ਨੇ ਇਸ ਬਾਰੇ ਪਾਕਿਸਤਾਨ ਰੇਂਜਰਸ ਕੋਲ ਪਹੁੰਚ ਕੀਤੀ ਅਤੇ ਮਾਮਲੇ ਤੇ ਤਿੱਖਾ ਵਿਰੋਧ ਦਰਜ ਕਰਾਇਆ। ਮਗਰੋਂ ਬੀਤੀ ਸ਼ਾਮ ਕਰੀਬ 5 ਵਜੇ ਇਸ ਪਾਕਿਸਤਾਨੀ ਨਾਗਰਿਕ ਨੂੰ ਮਨੁੱਖੀ ਆਧਾਰ ਤੇ ਪਾਕਿਸਤਾਨੀ ਰੇਂਜਰਾਂ ਦੇ ਹਵਾਲੇ ਕਰ ਦਿੱਤਾ ਗਿਆ। ਬੁਲਾਰੇ ਨੇ ਕਿਹਾ ਕਿ ਅਣਜਾਣੇ ਵਿਚ ਸਰਹੱਦ ਪਾਰ ਕਰਨ ਵਾਲਿਆਂ ਨਾਲ ਨਜਿੱਠਦਿਆਂ BSF ਹਮੇਸ਼ਾ ਆਪਣੀ ਮਨੁੱਖੀ ਪਹੁੰਚ ਅਪਣਾਉਂਦੀ ਏ। ਮੱਛੀ ਪਾਲਣ ਪਸ਼ੂ ਪਾਲਣ ਤੇ ਡੇਅਰਿੰਗ ਬਾਰੇ ਮੰਤਰੀ ਪੁਰਸ਼ੋਤਮ ਰੁਪਾਲਾ ਨੇ ਜਾਣਕਾਰੀ ਦਿੱਤੀ ਏ ਕਿ ਪਿਛਲੇ 9 ਸਾਲਾਂ ਵਿਚ ਦੁੱਧ ਦੇ ਉਤਪਾਦਨ ਵਿਚ 8 ਕਰੋੜ 30 ਲੱਖ ਮੀਟ੍ਰਿਕ ਟਨ ਦਾ ਵਾਧਾ ਦਰਜ ਕੀਤਾ ਗਿਐ ਜਦਕਿ ਇਹ ਪਿਛਲੇ 60 ਸਾਲਾਂ ਵਿਚ 12 ਕਰੋੜ 10 ਲੱਖ ਮੀਟ੍ਰਿਕ ਟਨ ਦਾ ਵਾਧਾ ਸੀ। ਕੱਲ੍ਹ ਨਵੀਂ ਦਿੱਲੀ ਚ ਮੀਡੀਆ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਇਸ ਗੱਲ ਤੇ ਚਾਨਣਾ ਪਾਇਆ ਕਿ 2014 ਵਿਚ ਪ੍ਰਤੀ ਵਿਅਕਤੀ ਦੁੱਧ ਦੀ ਉਪਲਬਧਤਾ 303 ਗ੍ਰਾਮ ਸੀ ਜੋ ਕਿ 2022 ਵਿਚ ਵਧ ਕੇ 444 ਗ੍ਰਾਮ ਹੋ ਗਈ ਏ। ਮੱਛੀ ਪਾਲਣ ਪਸ਼ੂ ਪਾਲਣ ਤੇ ਡੇਅਰਿੰਗ ਮੰਤਰੀ ਪੁਰਸ਼ੋਤਮ ਰੁਪਾਲਾ ਅੱਜ ਰਾਸ਼ਟਰੀ ਰਾਜਧਾਨੀ ਚ ਕ੍ਰਿਸ਼ੀ ਭਵਨ ਵਿਖੇ ਰਿਪੋਰਟ ਫਿਸ਼ ਡਿਜ਼ੀਜ਼ RFD ਦੀ ਸ਼ੁਰੂਆਤ ਕਰਨਗੇ। ਇਸ ਐਪ ਦਾ ਉਦੇਸ਼ ਐਕਵਾਕਲਚਰ ਸੈਕਟਰ ਚ ਬਿਮਾਰੀਆਂ ਦੀ ਕਿਸਾਨ ਆਧਾਰਿਤ ਰਿਪੋਰਟਿੰਗ ਸਿਲਸਿਲੇ ਨੂੰ ਮਜ਼ਬੂਤ ਬਣਾਉਣਾ ਏ। ਸੂਖਮ ਛੋਟੇ ਤੇ ਦਰਮਿਆਨੇ ਉਦਮਾਂ ਬਾਰੇ ਮੰਤਰੀ ਨਾਰਾਇਣ ਰਾਣੇ ਨੇ ਕਿਹੈ ਕਿ MSME ਸੈਕਟਰ ਨੂੰ ਹੁਲਾਰਾ ਦਿੰਦਿਆਂ ਭਾਰਤ ਨੂੰ ਵਿਸ਼ਵ ਵਿਚ ਤੀਜੀ ਸਭ ਤੋਂ ਵੱਡੀ ਆਰਥਿਕਤਾ ਬਣਾਉਣ ਲਈ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਅੰਤਰਰਾਸ਼ਟਰੀ MSME ਦਿਵਸ ਦੇ ਮੌਕੇ ਤੇ ਮੰਤਰੀ ਕੱਲ੍ਹ ਨਵੀਂ ਦਿੱਲੀ ਵਿਚ ਉਦਯਮੀ ਭਾਰਤ MSME ਤੇ ਬੋਲ ਰਹੇ ਸਨ। ਦੁਨੀਆਂ ਭਰ ਤੋਂ 20 ਲੱਖ ਤੋਂ ਵੱਧ ਸ਼ਰਧਾਲੂ ਕੱਲ੍ਹ ਸਾਊਦੀ ਅਰਬ ਚ ਅਰਾਫਾਤ ਦੇ ਮੈਦਾਨਾਂ ਵਿਚ ਹਜ ਦੀ ਅਹਿਮ ਰਸਮ ਲਈ ਇਕੱਤਰ ਹੋਏ। ਉਹ ਅਰਾਫਾਤ ਵਿਖੇ ਇਕੱਤਰ ਹੋਏ ਜਿੱਥੇ ਪੈਗੰਬਰ ਮੁਹੰਮਦ ਨੇ ਕਰੀਬ 1400 ਸਾਲ ਪਹਿਲਾਂ ਆਪਣਾ ਅੰਤਿਮ ਉਪਦੇਸ਼ ਦਿੱਤਾ ਸੀ। ਭਾਰਤ ਤੋਂ ਵੀ ਕਰੀਬ 1,75,000 ਸ਼ਰਧਾਲੂ ਹਜ ਕਰ ਰਹੇ ਨੇ। ਹਜ ਕਰਨ ਵਾਲਿਆਂ ਨੇ ਮੁਜ਼ਦਾਲਿਫਾ ਵਿਖੇ ਖੁੱਲ੍ਹੇ ਅਸਮਾਨ ਹੇਠਾਂ ਰਾਤ ਗੁਜ਼ਾਰੀ ਤੇ ਅੱਜ ਸਵੇਰੇ ਜਾਨਵਰ ਦੀ ਬਲੀ ਲੈਣ ਅਤੇ ਸ਼ੈਤਾਨ ਨੂੰ ਪੱਥਰ ਮਾਰਨ ਦੀ ਪ੍ਰਤੀਕਾਤਮਕ ਰਸਮ ਲਈ ਅੱਜ ਮੀਨਾ ਪਰਤਣਗੇ। ਉਧਰ ਮਹਾਰਾਸ਼ਟਰ ਸਰਕਾਰ ਨੇ ਈਦ ਉਲ ਅਜ਼ਹਾ ਤਿਉਹਾਰ ਮਨਾਉਣ ਲਈ ਅੱਜ ਦੀ ਬਜਾਏ ਕੱਲ੍ਹ ਸਰਕਾਰੀ ਛੁੱਟੀ ਦਾ ਐਲਾਨ ਕੀਤੈ। ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ NHRC ਨੇ ਬੀਕਾਨੇਰ ਜ਼ਿਲ੍ਹੇ ਵਿਚ ਇਕ ਦਲਿਤ ਔਰਤ ਨਾਲ ਸਮੂਹਤ ਬਲਾਤਕਾਰ ਅਤੇ ਹੱਤਿਆ ਵਿਚ 2 ਪੁਲਿਸ ਮੁਲਾਜ਼ਮਾਂ ਦੀ ਕਥਿਤ ਸ਼ਮੂਲੀਅਤ ਨੂੰ ਲੈ ਕੇ ਰਾਜਸਥਾਨ ਸਰਕਾਰ ਨੂੰ ਨੋਟਿਸ ਜਾਰੀ ਕੀਤੈ। ਫੁੱਟਬਾਲ ਵਿਚ ਬੈਂਗਲੁਰੂ ਵਿਚ ਸੈਫ ਚੈਂਪੀਅਨਸ਼ਿਪ ਦੇ ਆਖਰੀ ਗਰੁੱਪ ਏ ਮੈਚ ਵਿਚ ਭਾਰਤ ਅਤੇ ਕੁਵੈਤ ਦਰਮਿਆਨ ਮੈਚ 1-1 ਨਾਲ ਬਰਾਬਰੀ ਤੇ ਰਿਹਾ ਏ। ਦੋਵੇਂ ਟੀਮਾਂ ਆਪਣੇ ਪਿਛਲੇ ਮੈਚ ਜਿੱਤ ਕੇ ਪਹਿਲਾਂ ਹੀ ਸੈਮੀਫਾਈਨਲ ਲਈ ਕੁਆਲੀਫਾਈ ਕਰ ਚੁੱਕੀਆਂ ਨੇ। ਦੱਖਣੀ ਕੋਰੀਆ ਦੇ ਬੁਸਾਨ ਵਿਚ ਏਸ਼ੀਆਈ ਕਬੱਡੀ ਚੈਂਪੀਅਨਸ਼ਿਪ 2023 ਵਿਚ ਭਾਰਤ ਦਾ ਜਾਪਾਨ ਨਾਲ ਮੁਕਾਬਲਾ ਹੋਏਗਾ। ਕੱਲ੍ਹ ਮਰਦਾਂ ਦੀ ਕਬੱਡੀ ਚੈਂਪੀਅਨਸ਼ਿਪ ਦੇ ਪਹਿਲੇ ਦਿਨ ਭਾਰਤ ਨੇ ਕੋਰੀਆ ਅਤੇ ਚੀਨੀ ਤਾਈਪੇਈ ਖਿਲਾਫ਼ 2 ਮੈਚ ਖੇਡੇ ਜਿਨ੍ਹਾਂ ਚ ਭਾਰਤ ਨੇ ਕੋਰੀਆ ਨੂੰ 76-13 ਅਤੇ ਚੀਨੀ ਤਾਈਪੇਈ ਨੂੰ 53-19 ਦੇ ਫਰਕ ਨਾਲ ਹਰਾਇਆ। ਆਖਿਰ ਚ ਬੁਲੇਟਿਨ ਦੀਆਂ ਖਾਸ ਖਬਰਾਂ ਇਕ ਵਾਰ ਫੇਰ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦਾ ਕਹਿਣਾ ਕਿ ਭਾਰਤ ਨੂੰ 1 ਸਾਲ ਸਿਵਲ ਜ਼ਾਬਤੇ ਦੀ ਜ਼ਰੂਰਤ ਏ ਕਿਉਂਕਿ ਦੇਸ਼ ਵੱਖ ਵੱਖ ਭਾਈਚਾਰਿਆਂ ਲਈ ਵੱਖ ਵੱਖ ਕਾਨੂੰਨਾਂ ਦੇ ਦੋਹਰੇ ਸਿਸਟਮ ਨਾਲ ਨਹੀਂ ਚੱਲ ਸਕਦਾ। ਪਿਛਲੇ 9 ਸਾਲਾਂ ਵਿਚ ਭਾਰਤ ਵਿਚ ਰਾਸ਼ਟਰੀ ਸ਼ਾਹਰਾਹਾਂ ਦੀ ਕੁੱਲ ਲੰਮਾਈ ਚ 59% ਦਾ ਵਾਧਾ ਹੋਇਆ ਏ। ਭਾਰਤ ਦੇ ਕੰਟਰੋਲਰ ਤੇ ਆਡੀਟਰ ਜਨਰਲ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਦੀ ਮੁੜ ਉਸਾਰੀ ਚ ਕਥਿਤ ਮਾਲੀ ਬੇਨੇਮੀਆਂ ਚ ਵਿਸ਼ੇਸ਼ ਆਡਿਟ ਕੀਤਾ ਜਾਏਗਾ ਤੇ ਸੈਫ ਫੁੱਟਬਾਲ ਚੈਂਪੀਅਨਸ਼ਿਪ ਵਿਚ ਭਾਰਤ ਅਤੇ ਕੁਵੈਤ ਦਰਮਿਆਨ ਮੈਚ 1-1 ਨਾਲ ਬਰਾਬਰੀ ਤੇ ਰਿਹਾ ਹੈ। ਇਸੇ ਨਾਲ ਆਕਾਸ਼ਵਾਣੀ ਜਲੰਧਰ ਤੋਂ ਖਬਰਾਂ ਦਾ ਬੁਲੇਟਿਨ ਖਤਮ ਹੁੰਦਾ ਹੈ।